Hello everyone, welcome to Shri Shokats. Here study becomes easier. ਤਾਂ ਆਪਾਂ ਕਰਨ ਵਾਲੇ ਹਾਂ ਜੀ ਅੱਜ ਪੰਜਾਬੀ ਭਾਸ਼ਾ ਦੀਆਂ ਉਪਬੋਲੀਆਂ ਤੇ ਉਪਭਾਸ਼ਾਵਾਂ ਤੇ ਡਾਇਲੈਕਟ। ਇਸ ਤੋਂ ਪਹਿਲਾਂ ਅਸੀਂ ਪੰਜਾਬੀ ਭਾਸ਼ਾ ਬਾਰੇ ਸਮਝਿਆ ਸੀ, ਪੰਜਾਬੀ ਭਾਸ਼ਾ ਕੀ ਹੁੰਦੀ ਹੈ, ਤੇ ਨਾਲ ਹੀ ਆਪਾਂ ਸਮਝਿਆ ਸੀ ਭਾਸ਼ਾ ਪਰਿਵਾਰਾਂ ਬਾਰੇ। ਤੇ ਭਾਸ਼ਾ ਪਰਿਵਾਰ ਕਿਹੜੀ ਭਾਸ਼ਾ ਪਰਿਵਾਰ ਨਾਲ ਪੰਜਾਬੀ ਭਾਸ਼ਾ ਜਿਹੜੀ ਉਹ ਸੰਬੰਧ ਰੱਖਦੀ ਹੈ, ਤਾਂ ਉਹ ਹੈਗੀ ਹੈ ਜੀ ਭਾਰਤੀ ਆਰੀਆ ਭਾਸ਼ਾ ਪਰਿਵਾਰ, ਜਿਸ ਨਾਲ ਪੰਜਾਬੀ ਭਾਸ਼ਾ ਸੰਬੰਧ ਰੱਖਦੀ ਹੈ। ਤੇ ਅੱਜ ਆਪਾਂ ਪੰਜਾਬੀ ਭਾਸ਼ਾ ਦੀਆਂ ਉਪਬੋਲੀਆਂ ਤੇ ਉਪਭਾਸ਼ਾਵਾਂ ਬਾਰੇ ਸਮਝਾਂਗੇ। ਦੇਖੋ, ਦਰਿਆਵਾਂ ਦੀ ਧਰਤੀ ਪੰਜਾਬ ਹੈਗੀ ਹੈ, ਤੇ ਦਰਿਆਵਾਂ ਦੇ ਵਿਚਾਲੇ ਇਲਾਕਿਆਂ ਦੀ ਜਿਹੜੀ ਉਪਭਾਸ਼ਾ ਪੰਜਾਬੀ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ, ਉਹਦਾ ਰੂਪ ਜਿਹੜਾ ਹੈਗਾ ਉਹ ਬਦਲ ਜਾਂਦਾ ਹੈ। ਤਾਂ ਜਿਸ ਕਰਕੇ ਪੰਜਾਬੀ ਭਾਸ਼ਾ ਦੀਆਂ ਕਈ ਉਪਭਾਸ਼ਾਵਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਅੱਜ ਆਪਾਂ ਉਹਨਾਂ ਹੀ ਉਪਬੋਲੀਆਂ ਤੇ ਉਪਭਾਸ਼ਾਵਾਂ ਬਾਰੇ ਆਪਾਂ ਡਿਸਕਸ ਕਰਾਂਗੇ ਡਿਟੇਲ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਪੰਜਾਬੀ ਦੀਆਂ ਉਪਬੋਲੀਆਂ ਜਾਂ ਉਪਭਾਸ਼ਾਵਾਂ ਨੂੰ ਇੰਗਲਿਸ਼ ਦੇ ਵਿੱਚ ਡਾਇਲੈਕਟ ਕਿਹਾ ਜਾਂਦਾ ਹੈ। ਤਾਂ ਡਾਇਲੈਕਟ ਵੀ ਈਜ਼ੀਲੀ ਇੱਕ ਵਰਡ ਜਿਹੜਾ ਯੂਜ਼ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਜਿਹੜੀ ਉਪਭਾਸ਼ਾ ਆਪਾਂ ਅੱਜ ਸਮਝਾਂਗੇ ਉਹ ਹੈਗੀ ਹੈ ਜੀ ਮਾਝੀ। ਸਭ ਤੋਂ ਪਹਿਲੀ ਸਾਡੀ ਉਪਭਾਸ਼ਾ ਜਿਹੜੀ ਰਹੇਗੀ ਉਹ ਰਹੇਗੀ ਮਾਝੀ ਉਪਭਾਸ਼ਾ। ਤਾਂ ਮਾਝੀ ਉਪਭਾਸ਼ਾ ਜਿਹੜੀ ਹੈ ਉਹ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਬੋਲੀ ਜਾਂਦੀ ਹੈ? ਤਾਂ ਮਾਝੀ ਉਪਭਾਸ਼ਾ ਜਿਹੜੀ ਹੈ ਉਹ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਇਸ ਤੋਂ ਇਲਾਵਾ ਲਾਹੌਰ ਜੋ ਕਿ ਪਾਕਿਸਤਾਨ ਵਿੱਚ ਹੈ। ਕਿਉਂਕਿ ਆਪਾਂ ਜਿਹੜੀ ਪੰਜਾਬੀ ਭਾਸ਼ਾ ਕਰ ਰਹੇ ਹਾਂ ਜਾਂ ਉਹਦੀ ਉਪਭਾਸ਼ਾਵਾਂ ਕਰ ਰਹੇ ਹਾਂ, ਉਹ ਤਾਂ ਪੂਰੇ ਪੰਜਾਬ ਦੀ, ਜਿਹੜਾ ਕਿ ਵੰਡ ਤੋਂ ਪਹਿਲਾਂ ਦਾ ਪੰਜਾਬ ਸੀਗਾ, ਵੰਡ ਤੋਂ ਪਹਿਲਾਂ ਦੀ ਪੰਜਾਬੀ ਭਾਸ਼ਾ ਤੇ ਉਹਦੀ ਉਪਬੋਲੀਆਂ ਬਾਰੇ ਹੀ ਗੱਲ ਕਰ ਰਹੇ ਹਾਂ। ਤਾਂ ਉਹ ਹਿੱਸੇ ਵੀ ਇੱਥੇ ਆਪਾਂ ਡਿਸਕਸ ਕਰਾਂਗੇ ਜਿਹੜੇ ਅਣਵੰਡੇ ਪੰਜਾਬ ਦੇ ਨੇ, ਯਾਨੀ ਕਿ ਲਾਹੌਰ ਜਿਹੜਾ ਹੈ ਜੋ ਹੁਣ ਪਾਕਿਸਤਾਨ ਦੇ ਵਿੱਚ ਚਲਾ ਗਿਆ, ਤਾਂ ਉੱਥੇ ਵੀ ਜਿਹੜੀ ਭਾਸ਼ਾ ਹੈਗੀ ਉਹ ਮਾਝੀ ਭਾਸ਼ਾ ਹੀ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ ਸਿਆਲਕੋਟ ਦੇ ਵਿੱਚ ਵੀ ਮਾਝੀ ਭਾਸ਼ਾ ਯਾਨੀ ਕਿ ਮਾਝੀ ਉਪਭਾਸ਼ਾ ਦੀ ਜਿਹੜੀ ਬੋਲੀ ਦੇਖਣ ਨੂੰ ਮਿਲਦੀ ਹੈ ਆਦਿ। ਹੋਰ ਕਈ ਜ਼ਿਲ੍ਹਿਆਂ ਵਿੱਚ ਮਾਝੀ ਭਾਸ਼ਾ ਸੁਣਨ ਨੂੰ ਮਿਲਦੀ ਹੈ। ਤਾਂ ਅੰਮ੍ਰਿਤਸਰ, ਲਾਹੌਰ, ਤਰਨਤਾਰਨ, ਗੁਰਦਾਸਪੁਰ, ਸਿਆਲਕੋਟ ਇਹ ਕੁਝ ਐਸੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਜਿਹੜੀ ਹੈ ਮਾਝੀ ਉਪਭਾਸ਼ਾ ਸਾਨੂੰ ਸੁਣਨ ਨੂੰ ਮਿਲਦੀ ਹੈ। ਇਹ ਪਹਿਚਾਣ ਜਿਹੜੀ ਹੈ ਇੱਥੇ ਜ਼ਿਲ੍ਹਿਆਂ ਦੀ ਜਗ੍ਹਾ 'ਤੇ ਅਗਰ ਆਪਾਂ ਇਲਾਕੇ ਵਰਡ ਕਰ ਲਈਏ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਜ਼ਿਲ੍ਹੇ ਇਹੀ ਰਹਿਣਗੇ ਜਿਹੜੇ ਲਿਖਵਾਏ ਗਏ ਨੇ। ਇਹਨਾਂ ਦੇ ਇਲਾਕਿਆਂ ਵਿੱਚ ਜਿਹੜੀ ਹੈਗੀ ਉਹ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਇਸ ਦੇ ਵਿੱਚ ਜਿਹੜੀ ਪਹਿਚਾਣ ਜਿਹੜੀ ਇਹਦੇ ਕਰਨ ਦੀ ਹੈ, ਪਹਿਚਾਣ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਪਹਿਚਾਣ ਕਰਨ ਦਾ ਤਰੀਕਾ ਇਹਦਾ ਇਹ ਹੈਗਾ ਜੀ, ਜਿਵੇਂ ਸ਼ਬਦਾਂ ਦੇ ਜਿਹੜੇ ਕੋਈ ਵੀ ਸ਼ਬਦ ਹੈ ਤਾਂ ਸ਼ਬਦ ਦੇ ਵਿੱਚ ਜਿਹੜਾ ਹਾਹਾ ਧੁਨੀ ਹੁੰਦੀ ਹੈ, ਕਿਸੇ ਵੀ ਸ਼ਬਦ ਵਿੱਚ ਹਾਹਾ ਧੁਨੀ ਜਿਹੜੀ ਹੁੰਦੀ ਹੈ ਉਸਨੂੰ ਮਾਝੀ ਉਪਭਾਸ਼ਾ ਬੋਲਣ ਵਾਲੇ ਨਹੀਂ ਬੋਲਦੇ, ਉਸਦਾ ਉਚਾਰਨ ਨਹੀਂ ਕਰਦੇ, ਬਲਕਿ ਹਾਹਾ ਦੀ ਜਗ੍ਹਾ 'ਤੇ ਆੜਾ ਯਾਨੀ ਕਿ ਅ ਧੁਨੀ ਦਾ ਉਚਾਰਨ ਜਿਹੜਾ ਉਹ ਕੀਤਾ ਜਾਂਦਾ ਹੈ। ਹਾਹਾ ਧੁਨੀ ਦੀ ਜਗ੍ਹਾ 'ਤੇ ਅ ਧੁਨੀ ਦਾ ਉਚਾਰਨ ਜਿਹੜਾ ਉਹ ਕੀਤਾ ਜਾਂਦਾ ਹੈ। ਇਹ ਇਸ ਮਾਝੀ ਉਪਭਾਸ਼ਾ ਦੀ ਉਦਾਹਰਨ ਹੈ। ਫੋਰ ਐਗਜ਼ਾਮਪਲ ਜਿਵੇਂ ਕੁਛ ਉਦਾਹਰਨ ਦੇਖ ਲੈਂਦੇ ਹਾਂ। ਹਾਂਜੀ, ਜਿਵੇਂ ਸ਼ਬਦ ਹੈਗਾ ਛੁਹਾਰਾ, ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹਾਹਾ ਜਿਹੜੀ ਧੁਨੀ ਹੈ, ਇਸ ਹਾਹਾ ਧੁਨੀ ਨੂੰ ਨਾ ਉਚਾਰ ਕੇ ਮਾਝੀ ਉਪਭਾਸ਼ਾ ਬੋਲਣ ਵਾਲੇ ਇਸ ਨੂੰ ਛੁਆਰਾ ਬੋਲਦੇ ਹਨ। ਛੁਆਰਾ, ਤਾਂ ਹਾਹਾ ਦੀ ਜਗ੍ਹਾ 'ਤੇ ਅ ਜਿਹੜੀ ਹੈਗੀ ਹੈ ਅ ਧੁਨੀ ਦਾ ਉਚਾਰਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹੋਰ ਵੀ ਕਈ ਸ਼ਬਦ ਹੈਗੇ ਨੇ, ਜਿਵੇਂ ਸੋਹਰਾ, ਤਾਂ ਸੋਹਰਾ ਸ਼ਬਦ ਦੇ ਵਿੱਚ ਸਹੁਰਾ, ਤਾਂ ਸਹੁਰਾ ਸ਼ਬਦ ਦੇ ਵਿੱਚ ਔਰਾ ਜਿਹੜਾ ਹੈ ਉਹ ਦਾ ਇੱਥੇ ਉਚਾਰਨ ਜਿਹੜਾ ਹੁਣ ਉਹ ਆ ਗਿਆ ਕਿਸ ਦੀ, ਹ ਧੁਨੀ ਦੀ ਜਗ੍ਹਾ 'ਤੇ ਊੜੇ ਦਾ ਉਚਾਰਨ। ਤਾਂ ਸਹੁਰਾ ਦੀ ਜਗ੍ਹਾ 'ਤੇ ਸਹੁਰਾ ਬੋਲਣਗੇ, ਤਾਂ ਹ ਜਿਹੜਾ ਹੈ ਉੱਥੇ ਧੁਨੀ ਨਹੀਂ ਬੋਲੀ ਜਾਂਦੀ। ਇਹਦੀ ਮੁੱਖ ਪਹਿਚਾਣ ਹੈ ਮਾਝੀ ਉਪਭਾਸ਼ਾ ਦੀ। ਐਗਜ਼ਾਮ ਦੇ ਵਿੱਚ ਜਿਹੜਾ ਮੋਸਟਲੀ ਕੁਐਸਚਨ ਆਉਂਦਾ ਉਹ ਦੋ ਤਰ੍ਹਾਂ ਨਾਲ ਆਉਂਦਾ ਉਪਭਾਸ਼ਾਵਾਂ ਨੂੰ ਲੈ ਕੇ, ਕਿ ਇੱਕ ਤਾਂ ਇਹ ਹੈ ਕਿ ਇਹ ਵਾਲੀ ਉਪਭਾਸ਼ਾ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ, ਪਲੱਸ ਉਹਦੀ ਪਹਿਚਾਣ ਦੇ ਰਿਲੇਟਡ ਜਿਹੜਾ ਆਉਂਦਾ ਹੈਗਾ ਕੁਐਸਚਨ, ਕਿ ਮਾਝੀ ਉਪਭਾਸ਼ਾ ਦੇ ਵਿੱਚ ਹ ਸ਼ਬਦ ਦੀ ਧੁਨੀ ਜਿਹੜੀ ਹੈਗੀ ਹੈ, ਆਪਾਂ ਕਹਿ ਲਈਏ ਵਿਅੰਜਨ ਦੀ ਜਿਹੜੀ ਧੁਨੀ ਹੈਗੀ ਆ ਉਹ ਨਹੀਂ ਉਚਾਰੀ ਜਾਂਦੀ, ਅਤੇ ਉਹਦੀ ਜਗ੍ਹਾ 'ਤੇ ਅ ਧੁਨੀ ਜਿਹੜੀ ਆ ਉਹ ਉਚਾਰ ਲਈ ਜਾਂਦੀ ਹੈ। ਅਤੇ ਇਹ ਹੋ ਗਈ ਜੀ ਮਾਝੀ ਉਪਭਾਸ਼ਾ ਦੀ ਗੱਲ। ਅਤੇ ਇਹਦੇ ਰਿਲੇਟਡ ਜਿਹੜਾ ਇੱਕ ਕੁਐਸਚਨ ਐਗਜ਼ਾਮ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ, ਇੱਕ ਇੰਪੋਰਟੈਂਟ ਕੁਐਸਚਨ, ਕਿਉਂਕਿ ਆਪਾਂ ਜਾਣਦੇ ਹਾਂ ਇਹਦੇ ਵਿੱਚ ਹ ਧੁਨੀ ਜਿਹੜੀ ਹੈਗੀ ਹੈ ਉਸਨੂੰ ਛੱਡ ਕੇ ਜਿਹੜੀ ਉਥੀ ਧੁਨੀ ਦੀ ਜਗ੍ਹਾ 'ਤੇ ਅਲੱਗ ਧੁਨੀਆਂ ਨਿਕਾਲੀਆਂ ਜਾਂਦੀਆਂ ਨੇ। ਜਿਵੇਂ ਆਪਾਂ ਇੱਥੇ ਦੇਖਿਆ ਅ ਧੁਨੀ, ਇੱਥੇ ਊ ਧੁਨੀ ਨਿਕਾਲੀ ਗਈ। ਤਾਂ ਇਹ ਇੱਕ ਐਸੀ ਭਾਸ਼ਾ ਹੈ ਜਿਹਦੇ ਵਿੱਚ ਵਿਅੰਜਨ ਜਿਹੜਾ ਹੈਗਾ ਉਹ ਲੋਪ ਕਰਕੇ ਉਹਦੀ ਜਗ੍ਹਾ 'ਤੇ ਇੱਕ ਸਵਰ ਧੁਨੀ ਜਿਹੜੀ ਆ ਉਹ ਉਚਾਰੀ ਜਾਂਦੀ ਹੈ। ਅਤੇ ਇਹਦੇ ਰਿਲੇਟਡ ਇੱਕ ਕੁਐਸਚਨ ਜਿਹੜਾ ਉਹ ਐਗਜ਼ਾਮ ਦੇ ਵਿੱਚ ਬਣਦਾ, ਤੁਸੀਂ ਉਹ ਕੁਐਸਚਨ ਨਾਲ ਨਾਲ ਨੋਟ ਕਰ ਸਕਦੇ ਹੋ। ਕਿਸ ਉਪਭਾਸ਼ਾ ਵਿੱਚ
ਕਿਸ ਉਪਭਾਸ਼ਾ ਵਿੱਚ ਵਿਅੰਜਨ ਲੋਪ ਤੇ ਵਿਅੰਜਨ ਆਰਾਮ ਦੀ ਰੁਚੀ ਮਿਲਦੀ ਹੈ। ਤੇ ਇਹ ਕੁਐਸਚਨ ਹੈ ਜਿਹੜਾ ਐਗਜ਼ਾਮਸ ਦੇ ਵਿੱਚ ਦੇਖਿਆ ਗਿਆ, ਕਿਉਂਕਿ ਆਪਾਂ ਨੂੰ ਪਤਾ ਇਹਦੇ ਵਿੱਚ ਵਿਅੰਜਨ ਧੁਨੀ ਦਾ ਜਿਹੜਾ ਲੋਪ ਹੁੰਦਾ ਤੇ ਉਸ ਜਗ੍ਹਾ 'ਤੇ ਸਵਰ ਧੁਨੀ ਜਿਹੜੀ ਨਿਕਾਲੀ ਜਾਂਦੀ ਹੈ, ਤਾਂ ਇਹਦਾ ਜਿਹੜਾ ਆਨਸਰ ਆਏਗਾ ਉਹ ਹੋਏਗਾ ਜੀ ਮਾਝੀ ਉਪਭਾਸ਼ਾ। ਤਾਂ ਮਾਝੀ ਉਪਭਾਸ਼ਾ ਇੱਕ ਐਸੀ ਉਪਭਾਸ਼ਾ ਹੈ ਜਿਹਦੇ ਵਿੱਚ ਵਿਅੰਜਨ ਲੋਪ ਤੇ ਵਿਅੰਜਨ ਆਰਾਮ ਦੀ ਜਿਹੜੀ ਰੁਚੀ ਆ ਉਹ ਮਿਲਦੀ ਹੈ। ਤੇ ਇਹ ਕੁਐਸਚਨ ਵੈਰੀ ਇੰਪੋਰਟੈਂਟ ਹੈ ਜੀ, ਤੁਸੀਂ ਇਸ ਦਾ ਧਿਆਨ ਰੱਖਿਓ। ਨਾਲ ਹੀ ਤੁਸੀਂ ਧਿਆਨ ਰੱਖਣਾ ਕਿ ਮਾਝੀ ਉਪਭਾਸ਼ਾ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਲਾਹੌਰ, ਸਿਆਲਕੋਟ ਜ਼ਿਲ੍ਹਿਆਂ ਦੇ ਕੁਝ ਇਲਾਕਿਆਂ ਵਿੱਚ ਇਹ ਜਿਹੜੀ ਉਪਭਾਸ਼ਾ ਹੈ ਉਹ ਬੋਲੀ ਜਾਂਦੀ ਹੈ। ਹ ਧੁਨੀ ਦਾ ਉਚਾਰਨ ਨਹੀਂ ਹੁੰਦਾ ਜੀ, ਇਸਦੇ ਵਿੱਚ ਹ ਧੁਨੀ ਅਲੋਪ ਹੁੰਦੀ ਹੈ, ਤੇ ਇਸੇ ਕਰਕੇ ਇਸ ਉਪਭਾਸ਼ਾ ਦੇ ਵਿੱਚ ਵਿਅੰਜਨ ਲੋਪ ਤੇ ਵਿਅੰਜਨ ਆਰਾਮ ਦੀ ਰੁਚੀ ਜਿਹੜੀ ਆ ਉਹ ਦੇਖੀ ਜਾਂਦੀ ਹੈ। ਹਾਂਜੀ, ਹੁਣ ਆਪਾਂ ਕਰਨ ਲੱਗੇ ਆਪਣੀ ਦੂਸਰੀ ਉਪਭਾਸ਼ਾ ਬਾਰੇ, ਜਿਹੜੀ ਹੈ ਮਲਵਈ। ਮਲਵਈ ਉਪਭਾਸ਼ਾ ਨਾਮ ਤੋਂ ਹੀ ਤੁਹਾਨੂੰ ਪਤਾ ਚੱਲ ਰਿਹਾ ਹੋਏਗਾ, ਮਾਲਵੇ ਦੀ ਜਿਹੜੀ ਭਾਸ਼ਾ ਹੋਏਗੀ ਉਹ ਹੋਏਗੀ ਜੀ ਮਲਵਈ ਉਪਭਾਸ਼ਾ, ਕਿਉਂਕਿ ਸਾਨੂੰ ਪਤਾ ਹੈ ਪੰਜਾਬ ਜਿਹੜਾ ਹੈਗਾ ਉਹ 3 ਭਾਗਾਂ ਦੇ ਵਿੱਚ ਵੰਡਿਆ ਗਿਆ ਹੈ, ਮਾਝਾ, ਮਾਲਵਾ, ਦੁਆਬਾ। ਤਾਂ ਮਲਵਈ ਉਪਭਾਸ਼ਾ ਜਿਹੜੀ ਆ ਉਹ ਮਾਲਵੇ ਖੇਤਰ ਦੀ ਉਪਭਾਸ਼ਾ ਹੈਗੀ ਹੈ। ਤਾਂ ਦੇਖਦੇ ਹਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਇਲਾਕਿਆਂ ਵਿੱਚ ਇਹ ਉਪਭਾਸ਼ਾ ਬੋਲੀ ਜਾਂਦੀ ਹੈ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਏਗਾ ਜੀ ਫਿਰੋਜ਼ਪੁਰ, ਮਾਨਸਾ, ਫਾਜ਼ਿਲਕਾ, ਇਸ ਤੋਂ ਇਲਾਵਾ ਲੁਧਿਆਣਾ ਤੋਂ ਇਲਾਵਾ ਮੋਗਾ। ਤਾਂ ਮਾਲਵੇ ਦੇ ਜੋ ਖੇਤਰ ਹਨ ਮੁਕਤਸਰ, ਫਰੀਦਕੋਟ, ਇਸ ਤੋਂ ਇਲਾਵਾ ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਜਿਹੜੀ ਹੈ ਇਹ ਉਪਭਾਸ਼ਾ ਬੋਲੀ ਜਾਂਦੀ ਹੈ। ਮਲਵਈ ਉਪਭਾਸ਼ਾ ਇਹਨਾਂ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ 2 ਇਲਾਕੇ ਇਹੋ ਜਿਹੇ ਹਨ, ਪਟਿਆਲਾ ਅਤੇ ਸੰਗਰੂਰ। ਪਟਿਆਲਾ ਅਤੇ ਸੰਗਰੂਰ ਦੇ ਕੁਝ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ, ਕੁਝ ਇਲਾਕਿਆਂ ਵਿੱਚ। ਤਾਂ ਇਹ ਪਟਿਆਲਾ ਸੰਗਰੂਰ ਦੇ ਕੁਝ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ, ਤੇ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੂਰੀ ਤਰ੍ਹਾਂ ਮਲਵਈ ਉਪਭਾਸ਼ਾ ਜਿਹੜੀ ਬੋਲੀ ਜਾਂਦੀ ਹੈ। ਆਪਾਂ ਇੱਕ ਵਾਰ ਫਿਰ ਤੋਂ ਰਿਵਾਈਜ਼ ਕਰ ਲੈਂਦੇ ਹਾਂ। ਫਿਰੋਜ਼ਪੁਰ, ਮਾਨਸਾ, ਫਾਜ਼ਿਲਕਾ, ਲੁਧਿਆਣਾ, ਮੋਗਾ, ਮੁਕਤਸਰ, ਫਰੀਦਕੋਟ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ ਦੇ ਕੁਝ ਇਲਾਕਿਆਂ ਵਿੱਚ। ਤਾਂ ਮਾਲਵਾ ਖੇਤਰ ਦੀ ਜਿਹੜੀ ਉਪਭਾਸ਼ਾ ਹੈਗੀ ਉਹ ਮਲਵਈ ਹੈਗੀ ਹੈ। ਹੁਣ ਗੱਲ ਕਰਦੇ ਹਾਂ ਜੀ ਇਸ ਦੀ ਪਹਿਚਾਣ ਦੀ। ਤਾਂ ਇਸ ਦੀ ਪਹਿਚਾਣ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਤੇ ਇਸ ਉਪਭਾਸ਼ਾ ਨੂੰ ਬੋਲਣ ਵਾਲੇ ਜੋ ਹੈ ਅਕਸਰ ਵਾਵੀ ਦੀ ਥਾਂ ਤੇ ਵਾਵਾ ਯਾਨੀ ਕਿ ਵ ਧੁਨੀ ਦੀ ਥਾਂ ਤੇ ਕਿਹੜੀ ਧੁਨੀ ਦਾ ਉਚਾਰਨ ਕਰਦੇ ਹਨ? ਉਹ ਅਕਸਰ ਮ ਧੁਨੀ ਦਾ ਉਚਾਰਨ ਕਰਦੇ ਹਨ। ਵ ਧੁਨੀ ਦੀ ਥਾਂ ਤੇ ਮ ਧੁਨੀ ਦਾ ਜਿਹੜਾ ਉਹ ਉਚਾਰਨ ਕੀਤਾ ਜਾਂਦਾ। ਇਹਦੀ ਆਪਾਂ ਕੁਝ ਉਦਾਹਰਨਾਂ ਦੇਖ ਲੈਂਦੇ ਹਾਂ। ਜਿਵੇਂ ਹੀ ਵਰਡ ਲੈ ਲਓ, ਉਦਾਹਰਨ ਦੇਖਦੇ ਹਾਂ ਇਸ ਦੀ। ਜਿਵੇਂ, ਤਾਂ ਵ ਨੂੰ ਛੱਡ ਕੇ ਉਹ ਕੀ ਬੋਲਣਗੇ? ਵ ਧੁਨੀ ਦੀ ਥਾਂ ਤੇ ਉਹ ਮ ਧੁਨੀ ਦਾ ਉਚਾਰਨ ਕਰਨਗੇ, ਜਿਵੇਂ। ਇਸੇ ਤਰ੍ਹਾਂ ਕਿਵੇਂ ਦੇ ਵਿੱਚੋਂ ਵ ਧੁਨੀ ਦਾ ਉਚਾਰਨ ਛੱਡ ਕੇ ਉਸਦਾ ਉਚਾਰਨ ਕਿਸ ਤਰ੍ਹਾਂ ਕਰਨਗੇ? ਮ ਧੁਨੀ ਨਾਲ, ਕਿਵੇਂ। ਇਸੇ ਤਰ੍ਹਾਂ ਆਵਾਂਗੇ ਸ਼ਬਦ ਹੈਗਾ, ਤਾਂ ਇਹਦੇ ਵਿੱਚ ਵ ਧੁਨੀ ਦੀ ਥਾਂ ਤੇ ਉਹ ਕਿਵੇਂ ਬੋਲਣਗੇ? ਆਵਾਂਗੇ। ਤਾਂ ਮ ਧੁਨੀ ਦਾ ਉਚਾਰਨ ਉਹ ਕਰਨਗੇ। ਤਾਂ ਇਸ ਤਰ੍ਹਾਂ ਜਿਹੜੀ ਇਸ ਧੁਨੀ ਦੀ ਇਸ ਉਪਭਾਸ਼ਾ ਦੀ ਪਹਿਚਾਣ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਉਪਭਾਸ਼ਾ ਦੇ ਵਿੱਚ ਵ ਜਿਹੜੀ ਹੈਗੀ ਹੈ, ਵ ਨੂੰ ਛੱਡ ਕੇ ਮ ਧੁਨੀ ਦਾ ਉਚਾਰਨ ਕੀਤਾ ਜਾਂਦਾ ਹੈ। ਐਗਜ਼ਾਮਪਲ ਆਪਾਂ ਦੇਖ ਚੁੱਕੇ ਹਾਂ। ਇਸ ਤੋਂ ਇਲਾਵਾ ਕੁਝ ਹੋਰ ਇਹਦੀਆਂ ਉਦਾਹਰਨਾਂ ਆਪਾਂ ਦੇਖ ਸਕਦੇ ਹਾਂ, ਜਿਵੇਂ ਕਿ ਇਸ ਦੇ ਵਿੱਚ ਮਲਵਈ ਉਪਭਾਸ਼ਾ ਦੇ ਵਿੱਚ ਦਾ ਸ਼ਬਦ ਦਾ ਪ੍ਰਯੋਗ ਹੈਗਾ, ਉਹ ਦ ਧੁਨੀ ਦਾ ਪ੍ਰਯੋਗ ਨਾ ਕਰਕੇ ਕਾ ਧੁਨੀ ਦਾ ਪ੍ਰਯੋਗ ਜਿਹੜਾ ਉਹ ਕੀਤਾ ਜਾਂਦਾ ਹੈ। ਦਾ ਦੀ ਜਗ੍ਹਾ 'ਤੇ ਕਾ ਸ਼ਬਦ ਬੋਲਿਆ ਜਾਂਦਾ। ਇਸੇ ਤਰ੍ਹਾਂ ਦੇ ਦੀ ਜਗ੍ਹਾ 'ਤੇ ਕੇ ਸ਼ਬਦ ਬੋਲਿਆ ਜਾਂਦਾ ਹੈ। ਜਿਵੇਂ ਇੱਥੇ ਮੈਂ ਇੱਕ ਤੁਹਾਨੂੰ ਸੈਂਟੈਂਸ ਦੱਸ ਦਿੰਦੀ ਹਾਂ, ਲਾਈਕ ਸ਼ਾਮ ਦੇ ਘਰ
ਮਹਿਮਾਨ ਆਉਣਗੇ। ਤਾਂ ਇਸ ਦੀ ਜਗ੍ਹਾ 'ਤੇ ਮਲਵਈ ਉਪਭਾਸ਼ਾ ਦੇ ਵਿੱਚ ਕਿਸ ਤਰ੍ਹਾਂ ਬੋਲਿਆ ਜਾਂਦਾ, ਸ਼ਾਮ ਦੇ ਘਰ ਨਹੀਂ, ਬੋਲਣ ਦੇ ਵਿੱਚ ਉਹ ਕੀ ਕਰਨਗੇ, ਸ਼ਾਮ ਕੇ ਘਰ, ਸ਼ਾਮ ਕੇ ਘਰ ਮਹਿਮਾਨ ਆਉਣਗੇ। ਤਾਂ ਇਸ ਤਰ੍ਹਾਂ ਜਿਹੜੀ ਹੈਗੀ ਮਲਵਈ ਉਪਭਾਸ਼ਾ ਦੀ ਪਹਿਚਾਣ ਕੀਤੀ ਜਾਂਦੀ ਹੈ। ਵ ਧੁਨੀ ਦੀ ਥਾਂ 'ਤੇ ਮ ਧੁਨੀ ਦਾ ਉਪਯੋਗ ਕਰਦੇ ਹਾਂ। ਇਸੇ ਤਰ੍ਹਾਂ ਦਾ ਧੁਨੀ ਦੀ ਜਗ੍ਹਾ 'ਤੇ ਉਹ ਕਾ ਜਾਂ ਦੇ ਧੁਨੀ ਦੀ ਜਗ੍ਹਾ 'ਤੇ ਕੇ, ਇਸੇ ਤਰ੍ਹਾਂ ਦੀ ਧੁਨੀ ਦੀ ਜਗ੍ਹਾ 'ਤੇ ਕੀ ਅਤੇ ਦੀਆਂ ਦੀ ਜਗ੍ਹਾ 'ਤੇ ਕੀਆਂ ਦਾ ਪ੍ਰਯੋਗ ਕਰਦੇ ਹਨ। ਇਸ ਤੋਂ ਇਲਾਵਾ ਆਪਾਂ ਇੱਕ ਹੋਰ ਗੱਲ ਕਰ ਲਈਏ, ਅਕਸਰ ਇਸ ਭਾਸ਼ਾ ਦੇ ਵਿੱਚ ਸ ਧੁਨੀ ਦੀ ਜਗ੍ਹਾ 'ਤੇ ਹ ਧੁਨੀ ਦਾ ਪ੍ਰਯੋਗ ਵੀ ਜਿਹੜਾ ਉਹ ਕੀਤਾ ਜਾਂਦਾ, ਦੇਖਿਆ ਜਾਂਦਾ। ਜਿਵੇਂ ਅਗਰ ਸ਼ਬਦ ਲੈ ਲਈਏ ਆਪਾਂ ਪੈਸਾ, ਤਾਂ ਪੈਸਾ ਨੂੰ ਕਿਸ ਤਰ੍ਹਾਂ ਬੋਲਣਗੇ, ਪੈਹਾ, ਤਾਂ ਪੈਹਾ ਬੋਲਿਆ ਜਾਂਦਾ। ਤਾਂ ਸ ਧੁਨੀ ਦੀ ਜਗ੍ਹਾ 'ਤੇ ਹ ਧੁਨੀ ਦਾ ਪ੍ਰਯੋਗ ਵੀ ਅਕਸਰ ਕੀਤਾ ਜਾਂਦਾ। ਅਤੇ ਇਹ ਹੋ ਗਈ ਜੀ ਆਪਣੀ ਮਲਵਈ ਉਪਭਾਸ਼ਾ। 2 ਉਪਭਾਸ਼ਾਵਾਂ ਆਪਾਂ ਦੇਖੀਆਂ, ਮਾਝੀ ਉਪਭਾਸ਼ਾ, ਉਹਨਾਂ ਦੀ ਪਹਿਚਾਣ, ਉਸਦੀ ਉਦਾਹਰਨ ਅਤੇ ਉਸਦੇ ਰਿਲੇਟਿਡ ਆਪਾਂ ਇੱਕ ਕੁਐਸਚਨ ਵੀ ਕੀਤਾ। ਅਤੇ ਮਲਵਈ ਉਪਭਾਸ਼ਾ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ, ਪਟਿਆਲਾ ਅਤੇ ਸੰਗਰੂਰ ਦੇ ਕੁਝ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਪਹਿਚਾਣ ਹੈਗੀ ਕਿ ਵ ਜਿਹੜੀ ਹੈਗੀ ਉਹਦੀ ਧੁਨੀ ਦੀ ਥਾਂ 'ਤੇ ਮ ਧੁਨੀ ਦਾ ਉਚਾਰਨ ਕਰਦੇ ਹਾਂ, ਅਤੇ ਇਸੇ ਤਰ੍ਹਾਂ ਦਾ ਦੀ ਜਗ੍ਹਾ 'ਤੇ ਕਾ, ਦੇ ਦੀ ਜਗ੍ਹਾ 'ਤੇ ਕੇ, ਇਸ ਤਰ੍ਹਾਂ ਇਸ ਦੀ ਪਹਿਚਾਣ ਕੀਤੀ ਜਾਂਦੀ ਹੈ। ਇਹ ਸੀਗੀ ਜੀ ਮਲਵਈ ਉਪਭਾਸ਼ਾ। ਹਾਂਜੀ, ਤਾਂ ਅੱਜ ਆਪਾਂ 2 ਉਪਭਾਸ਼ਾਵਾਂ ਦੇਖੀਆਂ, ਮਾਝੀ ਉਪਭਾਸ਼ਾ ਅਤੇ ਮਲਵਈ ਉਪਭਾਸ਼ਾ। 2 ਉਪਭਾਸ਼ਾ ਆਪਾਂ ਕਰ ਚੁੱਕੇ ਹਾਂ ਅਤੇ ਅਗਲੀਆਂ ਆਉਣ ਵਾਲੀਆਂ ਉਪਭਾਸ਼ਾਵਾਂ ਆਪਾਂ ਨੈਕਸਟ ਲੈਕਚਰ ਦੇ ਵਿੱਚ ਦੇਖਾਂਗੇ।